ਸਤਿ ਸ਼੍ਰੀ ਅਕਾਲ। ਜੇ ਤੁਸੀਂ ਵੀ ਇਸ ਤਰੀਕੇ ਦੇ ਫੁੱਲੇ ਫੁੱਲੇ ਭਟੂਰੇ ਬਣਾਉਣਾ ਚਾਹੁੰਦੇ ਹੋ ਜਿਵੇਂ ਕਿ ਬਾਜ਼ਾਰ 'ਚ ਮਿਲਦੇ ਨੇ ਬਿਲਕੁਲ ਗੁਬਾਰੇ ਵਰਗੇ, ਤੇ ਤੁਸੀਂ ਬਹੁਤ ਹੀ ਈਜ਼ੀਲੀ 20-25 ਮਿੰਟ ਵਿੱਚ ਰੈਡੀ ਕਰ ਸਕਦੇ ਹੋ। ਤੇ ਇਸ ਦੀ ਰੈਸਿਪੀ ਬਹੁਤ ਹੀ ਈਜ਼ੀ ਰੈਸਿਪੀ ਹੈ। ਸਿਰਫ ਇੱਕ ਚੀਜ਼ ਪਾਉਣ ਨਾਲ ਸਾਡੇ ਭਟੂਰੇ ਇਸ ਤਰੀਕੇ ਨਾਲ ਫੁੱਲੇ ਫੁੱਲੇ ਬਣਦੇ ਨੇ ਤੇ 20-25 ਮਿੰਟ ਵਿੱਚ ਰੈਡੀ ਵੀ ਹੋ ਜਾਂਦੇ ਨੇ। ਜੇ ਤੁਹਾਡੇ ਘਰ ਕੋਈ ਮਹਿਮਾਨ ਆਏ ਜਾਂ ਪ੍ਰਾਹੁਣੇ ਆਉਣ ਤਾਂ ਤੁਸੀਂ ਇਸ ਤਰੀਕੇ ਨਾਲ ਭਟੂਰੇ ਬਣਾ ਕੇ ਰੈਡੀ ਕਰ ਸਕਦੇ ਹੋ। ਤੇ ਆਪਾਂ ਭਟੂਰਿਆਂ ਲਈ ਇੰਗਰੀਡੀਐਂਟਸ ਵੇਖ ਲਾਂਗੇ। ਇਹ ਭਟੂਰੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਰੈਸਟ ਨਹੀਂ ਕਰਨਾ ਸਾਨੂੰ ਡੋ ਨੂੰ, ਸਿਰਫ 20 ਮਿੰਟ ਵਾਸਤੇ ਡੋ ਨੂੰ ਰੈਸਟ ਕਰਨਾ ਹੈ ਤੇ ਭਟੂਰੇ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਣਗੇ। ਤੇ ਇਸ ਵਾਸਤੇ ਸਭ ਤੋਂ ਪਹਿਲਾਂ ਅਸੀਂ 2 ਕੱਪ ਮੈਦਾ ਲਵਾਂਗੇ। ਮੈਂ ਇੱਥੇ 2 ਕੱਪ ਮੈਦੇ ਨਾਲ ਬਣਾ ਰਹੀ ਹਾਂ, ਤੁਸੀਂ ਜ਼ਿਆਦਾ ਨਾਲ ਵੀ ਬਣਾ ਸਕਦੇ ਹੋ ਤੇ ਕੁਆਂਟੀਟੀਜ਼ ਤੁਸੀਂ ਮਲਟੀਪਲਾਈ ਕਰ ਸਕਦੇ ਹੋ। ਅੱਧਾ ਛੋਟਾ ਚਮਚ ਨਮਕ, 1 ਛੋਟਾ ਚਮਚ ਚੀਨੀ ਤੇ ਨਾਲ ਹੀ 1 ਵੱਡਾ ਚਮਚ ਦਹੀਂ ਤੇ 1 ਛੋਟਾ ਚਮਚ ਆਇਲ। ਤੇ ਇਸ ਦਾ ਸੀਕ੍ਰੇਟ ਇੰਗਰੀਡੀਐਂਟ ਜਿਹੜਾ ਹੈ ਉਹ ਈਨੋ ਹੈ। ਤੁਸੀਂ ਪਲੇਨ ਈਨੋ ਵੀ ਪਾ ਸਕਦੇ ਹੋ ਤੇ ਲੈਮਨ ਫਲੇਵਰ ਦੀ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਮੈਂ ਕੀਤੀ ਹੈ। ਪੂਰਾ ਸੈਸ਼ੇ ਅਸੀਂ ਈਨੋ ਦਾ ਇਹਦੇ ਵਿੱਚ ਐਡ ਕਰ ਦਿੱਤਾ ਹੈ ਤੇ ਥੋੜਾ ਜਿਹਾ ਬਚਾਇਆ ਹੈ, ਬਿਲਕੁਲ 1 ਛੋਟਾ ਚਮਚ ਜਿੰਨੀ ਈਨੋ ਪਾਣੀ ਹੈ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਡੋ ਲਾ ਲਾਂਗੇ। ਪਾਣੀ ਜਿਹੜਾ ਹੈ ਉਹ ਬਿਲਕੁਲ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ ਹੈ ਤੇ ਆਪਾਂ ज़्यादा ढिला डो नहीं लाना, क्योंकि इनो नाल जिहड़ा डो है वो एकदम फरमेंट हो जाता है तो बड़ा ढिला पै जाता है। तो इस वास्ते असी सॉफ्ट जिहा डो गुन्नांगे तो यह बिल्कुल चिपचिपा जिहा रेडी होंदा है। तुसी वेख सकते हो किस तरीके का स्टिकी डो है। तो हुण आपां लवांगे 2 चम्मच एक्सट्रा मैदा तो इहदे नाल डो नूं सैट करांगे। बस एक बारी इहदे च डो नूं असी घुमा लांगे तो 20 मिनट वास्ते साइड ते धर दांगे ऑयल ला के, ताकि जिहड़ा डो है वो चंगी तरीके नाल फरमेंट हो जाए। तो हुण आपां इहनूं ढक के 20 मिनट वास्ते साइड ते धर दांगे ਤੇ ਹੁਣ ਇਹਨੂੰ ਰੈਸਟ ਕਰਨ ਦੇਵਾਂਗੇ 20 ਮਿੰਟ ਵਾਸਤੇ। ਤੇ ਤੁਸੀਂ ਚਾਹੋ ਤੇ 10 ਮਿੰਟ ਵੀ ਕਾਫੀ ਨੇ। ਤੇ 20 ਮਿੰਟ ਵਿੱਚ ਤੁਸੀਂ ਵੇਖ ਸਕਦੇ ਹੋ ਡੋ ਕਿੰਨਾ ਜ਼ਿਆਦਾ ਫੁੱਲ ਗਿਆ ਹੈ। ਤੁਸੀਂ ਵੇਖ ਸਕਦੇ ਹੋ ਤੇ ਬਿਲਕੁਲ ਸੌਫਟ ਡੋ ਬਣ ਕੇ ਰੈਡੀ ਹੁੰਦਾ ਹੈ। ਤੇ ਤੁਹਾਨੂੰ ਮੈਂ ਜਾਲੀ ਵਿਖਾਨੀ ਆ ਕਿ ਕਿਸ ਤਰੀਕੇ ਦੀ ਆਂਦੀ ਹੈ। ਇਸ ਤਰੀਕੇ ਦੀ ਜਾਲੀ ਜਿਹੜੀ ਹੈ ਭਟੂਰਿਆਂ ਵਿੱਚ ਵੀ ਆਏਗੀ। ਤੇ ਹੁਣ ਆਪਾਂ 1 ਚਮਚ ਆਇਲ ਨਾਲ ਇਹਨੂੰ ਗਰੀਸ ਕਰਕੇ ਇਹਦੇ ਪੇੜੇ ਬਣਾਵਾਂਗੇ। 1 ਮਿੰਟ ਵਾਸਤੇ ਗੁੰਨਾਂਗੇ ਤੇ ਹੁਣ ਆਪਾਂ ਪੇੜੇ ਬਣਾਵਾਂਗੇ। ਤੇ ਪੇੜੇ ਆਪਾਂ ਮੀਡੀਅਮ ਸਾਈਜ਼ ਦੇ ਬਣਾ ਰਹੇ ਹਾਂ। ਇਸ ਡੋ ਵਿੱਚ ਤੁਸੀਂ 6 ਤੋਂ 8 ਭਟੂਰੇ ਬਣਾ ਕੇ ਰੈਡੀ ਕਰ ਸਕਦੇ ਹੋ। ਤੇ 2 ਕੱਪ ਮੈਦੇ ਨਾਲ ਤੁਸੀਂ 6 ਤੋਂ 8 ਭਟੂਰੇ ਬਣਾ ਸਕਦੇ ਹੋ। ਤੇ ਤੁਸੀਂ ਵੇਖ ਸਕਦੇ ਹੋ ਮੈਂ ਮੀਡੀਅਮ ਸਾਈਜ਼ ਦੇ ਬॉल्स ਬਣਾਏ ਨੇ ਤੇ 8 ਪੇੜੀਆਂ ਬਣਾ ਕੇ ਰੈਡੀ ਕੀਤੀਆਂ ਨੇ। ਤੇ ਹੁਣ ਮੈਂ ਤੁਹਾਨੂੰ ਭਟੂਰਾ ਬੇਲਣ ਦਾ ਤਰੀਕਾ ਬਤਾਵਾਂਗੀ, ਕਿਉਂਕਿ ਭਟੂਰੇ ਜਿਹੜੇ ਨੇ ਉਹ ਸਟ੍ਰੈਚ ਹੁੰਦੇ ਨੇ ਤੇ ਸ਼ਰਿੰਕ ਹੋ ਜਾਂਦੇ ਨੇ। ਤੇ ਇਸ ਵਾਸਤੇ ਆਪਾਂ ਇੱਕ ਸਪੈਸ਼ਲ ਤਰੀਕੇ ਨਾਲ ਬੇਲਾਂਗੇ ਭਟੂਰਿਆਂ ਨੂੰ। ਤੇ ਇੱਥੇ ਮੈਂ ਚਕਲਾ ਲੈ ਲਿੱਤਾ ਹੈ, ਇਹਦੇ ਤੇ ਆਪਾਂ ਆਇਲ ਲਾ ਕੇ ਇਹਨੂੰ ਵੇਲਣਾ ਹੈ। ਤੇ ਪਹਿਲਾਂ ਸਭ ਤੋਂ ਪਹਿਲਾਂ ਪੇੜੀ ਤੇ ਜਾਂ ਚਕਲੇ ਤੇ ਅਸੀਂ ਆਇਲ ਲਾ ਲਾਂਗੇ। ਤੇ ਮੈਂ ਚਕਲੇ ਤੇ ਅਪਲਾਈ ਕਰ ਲਿੱਤਾ ਹੈ। ਤੇ ਹੁਣ ਆਪਾਂ ਪੇੜੀ ਇਹਦੇ ਤੇ ਫੈਲਾ ਲਾਂਗੇ ਤੇ ਬੇਲਣ ਤੇ ਵੀ ਅਸੀਂ ਆਇਲ ਲਾ ਕੇ ਇਹਨੂੰ ਵੇਲਾਂਗੇ। ਤੇ ਅਸੀਂ ਜਿਹੜਾ ਭਟੂਰਾ ਹੈ ਉਹ ਬਹੁਤ ਜ਼ਿਆਦਾ ਤੁਸੀਂ ਵੇਖ ਸਕਦੇ ਹੋ ਮੈਂ ਜਿਵੇਂ ਜਿਵੇਂ ਵੇਲ ਰਹੀ ਹਾਂ ਇਹ ਭਟੂਰਾ ਸ਼ਰਿੰਕ ਹੋ ਰਿਹਾ ਹੈ। ਤੇ ਹੁਣ ਆਪਾਂ ਵੇਖਾਂਗੇ ਤਰੀਕਾ। ਤੇ ਹੁਣ ਆਪਾਂ ਭਟੂਰੇ ਨੂੰ ਚੱਕਣਾ ਨਹੀਂ ਹੈ ਤੇ ਇਸ ਤਰੀਕੇ ਨਾਲ ਵੇਲ ਕੇ ਇਹਦੇ ਤੇ ਫੈਲਾ ਲੈਣਾ ਹੈ। ਤੇ ਆਇਲ ਮੈਂ ਚੰਗੀ ਤਰੀਕੇ ਨਾਲ ਗਰਮ ਕਰ ਲਿੱਤਾ, ਬਿਲਕੁਲ ਤੱਤਾ ਆਇਲ ਚਾਹੀਦਾ ਹੈ, ਬਹੁਤ ਜ਼ਿਆਦਾ ਹੌਟ ਹੋਣਾ ਚਾਹੀਦਾ ਹੈ। ਤੁਸੀਂ ਵੇਖ ਸਕਦੇ ਹੋ ਭਟੂਰਾ ਵੀ ਮੈਂ ਪਤਲਾ ਜਿਹਾ ਵੇਲਿਆ ਹੈ ਤੇ ਹੁਣ ਭਟੂਰਾ ਸ਼ਰਿੰਕ ਨਹੀਂ ਹੋਏਗਾ। ਤੇ ਆਪਾਂ ਐਸੇ ਚਕਲੇ ਤੇ ਫੈਲਾ ਕੇ ਚਿਪਕਾ ਕੇ ਇਹਨੂੰ ਚੰਗੀ ਤਰੀਕੇ ਨਾਲ ਬੇਲ ਕੇ ਰੈਡੀ ਕਰ ਲੈਣਾ ਹੈ। ਤੇ ਆਇਲ ਬਿਲਕੁਲ ਜ਼ਿਆਦਾ ਤੇਜ਼ ਗਰਮ ਹੋਣਾ ਚਾਹੀਦਾ ਹੈ। ਤੁਸੀਂ ਡੋ ਪਾ ਕੇ ਵੀ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਭਟੂਰਾ ਪਾਵਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਦਬਾ ਕੇ ਜਦ ਅਸੀਂ ਸੇਕਾਂਗੇ ਤਾਂ ਬਹੁਤ ਹੀ ਵਧੀਆ ਭਟੂਰੇ ਬਣ ਕੇ ਰੈਡੀ ਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਗੁਬਾਰੇ ਵਰਗਾ ਭਟੂਰਾ ਫੁੱਲ ਕੇ ਰੈਡੀ ਹੋ ਗਿਆ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਭਟੂਰਾ ਬਣਾ ਕੇ ਵਿਖਾਨੀ ਆ। ਤੇ ਇਹ ਜਿਹੜੇ ਭਟੂਰੇ ਨੇ ਸਵਾਦ ਵਿੱਚ ਤੇ ਵੇਖਣ ਵਿੱਚ ਦੋਵੇਂ ਬਿਲਕੁਲ ਬਾਜ਼ਾਰ ਵਰਗੇ ਬਣਦੇ ਨੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਬਿਲਕੁਲ ਭਟੂਰੇ ਦੀ ਪੇੜੀ ਉਠਾਏ ਬਗੈਰ ਹੀ ਇਹਨੂੰ ਵੇਲ ਰਹੀ ਹਾਂ। ਤੇ ਇੱਕ ਵਾਰੀ ਆਪਾਂ ਇਹਨੂੰ ਚਕਲੇ ਤੇ ਚੰਗੀ ਤਰੀਕੇ ਨਾਲ ਚਿਪਕਾਉਣ ਤੋਂ ਬਾਅਦ ਜਦ ਇਹਨੂੰ ਵੇਲਾਂਗੇ ਤਾਂ ਇੱਕ ਵਾਰੀ ਚਿਪਕਣ ਤੋਂ ਬਾਅਦ ਇਹ ਬਿਲਕੁਲ ਵੀ ਸ਼ਰਿੰਕ ਨਹੀਂ ਹੋਏਗਾ। ਤੇ ਤੁਸੀਂ ਵੇਖ ਸਕਦੇ ਹੋ। ਤੇ ਹੁਣ ਮੈਂ ਤੁਰੰਤ ਉਠਾ ਕੇ ਤੇਲ ਵਿੱਚ ਪਾਤਾ ਇਹਨੂੰ। ਤੇ ਹੁਣ ਆਪਾਂ ਤੇਲ ਪਾ ਕੇ ਚੰਗੀ ਤਰੀਕੇ ਨਾਲ ਗਰਮ ਤੇਲ ਵਿੱਚ ਇਹਨੂੰ ਫਰਾਈ ਕਰ ਲਾਂਗੇ।
ਤੇਲ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਗਰਮ ਹੋਣਾ ਚਾਹੀਦਾ ਹੈ, ਤਾਂ ਹੀ ਸਾਡੇ ਭਟੂਰੇ ਦੇ ਜਿਹੜੇ ਨੇ ਉਹ ਗੁਬਾਰੇ ਵਾਂਗ ਫੁੱਲਦੇ ਨੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਮੈਂ ਸਾਰੇ ਭਟੂਰੇ ਇਸੇ ਤਰੀਕੇ ਨਾਲ ਰੈਡੀ ਕਰਨੇ ਨੇ, ਤੇ ਇੱਕ ਇੱਕ ਭਟੂਰਾ ਮੈਂ ਇਸ ਤਰੀਕੇ ਨਾਲ ਵੇਲਾਂਗੀ ਤੇ ਉਹਨੂੰ ਕੜਾਈ ਵਿੱਚ ਪਾ ਕੇ ਆਪਾਂ ਫਰਾਈ ਕਰਾਂਗੇ। ਤੁਸੀਂ ਲੰਬੇ ਗੋਲ ਕਿਸੇ ਵੀ ਸ਼ੇਪ ਦੇ ਬਣਾ ਸਕਦੇ ਹੋ, ਬਾਜ਼ਾਰ ਵਿੱਚ ਲੰਬੇ ਭਟੂਰੇ ਵੀ ਮਿਲਦੇ ਨੇ ਤੇ ਗੋਲ ਭਟੂਰੇ ਵੀ ਮਿਲਦੇ ਨੇ, ਤੇ ਤੁਸੀਂ ਜਿਹੜਾ ਤੁਹਾਨੂੰ ਪਸੰਦ ਹੋਏ ਉਸ ਤਰੀਕੇ ਦਾ ਬਣਾ ਸਕਦੇ ਹੋ। ਇੱਥੇ ਮੈਂ ਲੰਬੇ ਵਾਲਾ ਬਣਾਇਆ ਹੈ ਤੇ ਤੁਸੀਂ ਵੇਖ ਸਕਦੇ ਹੋ ਸਾਰੇ ਭਟੂਰੇ ਬਹੁਤ ਹੀ ਚੰਗੀ ਤਰੀਕੇ ਨਾਲ ਫੁੱਲ ਰਹੇ ਨੇ। ਤੇ ਇੱਕ ਭਟੂਰਾ ਮੈਂ ਹੁਣ ਤੁਹਾਨੂੰ ਜਿਹੜਾ ਤੋੜ ਕੇ ਵੀ ਵਿਖਾਵਾਂਗੀ। ਤੇ ਇੱਥੇ ਮੈਂ ਭਟੂਰੇ ਰੈਡੀ ਕਰ ਲਏ ਨੇ ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਫੁੱਲੇ ਫੁੱਲੇ ਭਟੂਰੇ ਬਣੇ ਨੇ। ਕੋਈ ਵੀ ਭਟੂਰਾ ਇਹੋ ਜਿਹਾ ਨਹੀਂ ਹੈ ਜੇ ਫੁੱਲਿਆ ਨਾ ਹੋਏ, ਤੇ ਆਇਲ ਵੀ ਬਹੁਤ ਜ਼ਿਆਦਾ ਐਬਜ਼ੌਰਬ ਨਹੀਂ ਕਰਦੇ। ਤੇ ਤੁਸੀਂ ਵੇਖ ਸਕਦੇ ਹੋ ਜਾਲੀ ਕਿਵੇਂ ਆਈ ਹੈ ਭਟੂਰਿਆਂ ਵਿੱਚ, ਤੇ ਬਹੁਤ ਹੀ ਪਤਲੇ ਪਤਲੇ ਤੇ ਵਧੀਆ ਭਟੂਰੇ ਬਣ ਕੇ ਰੈਡੀ ਹੋਏ ਨੇ। ਮੈਨੂੰ ਉਮੀਦ ਹੈ ਤੁਹਾਨੂੰ ਇਹ ਰੈਸਿਪੀ ਪਸੰਦ ਆਈ ਹੋਣੀ ਹੈ। ਜੇ ਤੁਹਾਨੂੰ ਰੈਸਿਪੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਆਪਣੇ ਫੈਮਿਲੀ ਤੇ ਫਰੈਂਡਸ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਚੈਨਲ ਨੂੰ ਸਪੋਰਟ ਕਰਨ ਲਈ ਤੇ ਵੀਡੀਓਜ਼ ਨੂੰ ਵੇਖਣ ਲਈ। ਥੈਂਕਸ ਫॉर ਵਾਚਿੰਗ, ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਮਿਲਨੇ ਆ ਨਵੀਂ